हेलो फ्रेंड, स्वागत है तुहाडा एग्जाम स्टडी विच। सोशल स्टडी का जो अगला पार्ट है वो लेके आए जी। बहुत ही इंपोर्टेंट क्वेश्चन ने, ऑप्शनल क्वेश्चन ने। जेकर तुम साडे चैनल अजे तक सबसक्राइब नहीं किया तो चैनल में सबसक्राइब जरूर करो। जो इस दे पिछले पार्ट देखना चाहते हो तो इस दे वीडियो के अखीर तुहानू पार्ट मिल जाएगा। कंटिन्यू करते तुहानू सारे पार्ट है जो मिल जाएंगे। तो चलो जी स्टार्ट करते हैं। हेठ लिखे जो ग्रीक का किहड़ा राजदूत वैष्णव बन गया अते गरुड़ थंभ की स्थापना बेशनगर विदेशा च कीती? हेलियोडोरस, डायाकोश, मैगस नीस या डायोनीसियस? उसी है जी ऑप्शन ए हेलियोडोरस, जो ग्रीक का राजदूत सीगा वैष्णव बन गया सी ये। इसने जो गरुड़ थंभ की स्थापना कीती सी बेशनगर स्थान च। अगला है, हेठ लिखिया चो केड़ा कार्य गणित ते आधारित है? चार ऑप्शन ने जिमें कि इंडिका दिता होया है, पंच सिद्धांत दिता होया है, बरहत समिता दिता होया है, तैयारिया भट्ट दिता होया है। इन्होंने भाटिया लिखा होया है। तो यह गणित न संबंधित ऑप्शन ए है आर्या भट्ट। अगला प्रश्न है, हेठ लिखिया चो केड़ा जुट सही नहीं है? जिमें कि पेरियर रख केरला, शिवपुरी नैशनल पार्क मध्य प्रदेश, डाचीगन रख जम्मू और कश्मीर, या रणथमोर बोर टाइगर प्रोजेक्ट गुजरात? डी जुट है जो सही नहीं है, बाकी जो इस तो उपरले जुट ने वो सही ने, जिमें कि पेरियर रख केरला च है, शिवपुरी नैशनल पार्क मध्य प्रदेश में है, डाचीगन रख जम्मू और कश्मीर च है, रणथमोर टाइगर प्रोजेक्ट गुजरात च। ये जुट सही नहीं है। अगला है, हेठ लिखिया जो केड़ी बंदरगाह पूर्वी बंदरगाह नहीं है? विशाखापट्टनम, टूटीकोरन, प्रादीप या नावा सोबा? वो है जी ऑप्शन डी नावा सोबा, जो पूर्वी बंदरगाह नहीं है। अक्सर इस तरह के क्वेश्चन टेट विच आते हैं। अगला है, उल्का पिंड हुंदा है तेज़ गति नाल तुरद्या हुआ तारा या पदार्थ का वो टुकड़ा जिहड़ा पुलाड़ चों धरती के वायुमंडल में प्रवेश करता है, या तारामंडल का हिस्सा, या वह पूछल तारा जिस दे पूछ नहीं होंगी? उल्का पिंड पूछे इन्होंने, वह होंगे जी ऑप्शन बी पदार्थ का टुकड़ा जिहड़ा पुलाड़ तो धरती के वायुमंडल में प्रवेश करता है, उसनू उल्का पिंड कहा जाता है। सब तो उच्ची चोटी मैडल पीक स्थित है? अंडेमान अते निकोबार द्वीप विच, नागालैंड च, तमिलनाडु च, या गुजरात च? ए जी ऑप्शन ए अंडेमान अते निकोबार द्वीप च। जो मैंडल पीक सब तो उच्ची चोटी है ये स्थित है जी अंडेमान अते निकोबार द्वीप च। भारत का सब तो ज़्यादा शहरीकृत राज? चार ऑप्शन ने, ऑप्शन ए गुजरात, महाराष्ट्र, तमिलनाडु या पच्छमी बंगाल? ए है जी महाराष्ट्र, जो भारत का सब तो ज़्यादा शहरीकृत राज है। अगला है, जेकर भारत का राष्ट्रपति अपने कार्य तो मुक्त होना चाहता हो अपना अस्तीफा किसनों भेजेगा? प्रधानमंत्री, उपराष्ट्रपति, या भारत के सर्वोच्च जज न या स्पीकर? तो भेजेगा जी उपराष्ट्रपति। जेकर भारत का राष्ट्रपति अपने कार्य तो मुक्त होना चाहता है तो अपना अस्तीफा है जो उपराष्ट्रपति भेजेगा। अगला प्रश्न है, कोर्ट राही जारी रिट जिस किसी व्यक्ति या लोक अधिकारी सर्वजनक कार्य की प्रकृति वाले किसी कार्य नूं करन या उस तो परहेज करन दा आदेश हुंदा है तो उसनों की कहा जाता है? मैडिमस कोरंटो, सर स्यूरारी या हैबियस कॉर्पस? तो उसनों मैडिमस कहा जाता है। ऑप्शन ए कोई बिल पूंजी बिल है या नहीं इसका फैसला कौन करता है? राष्ट्रपति या प्रधानमंत्री या स्पीकर या संसदीय मामलों का मंत्री? ये करता है जी ऑप्शन सी स्पीकर। कोई बिल है जो पूंजी बिल है या नहीं इसका फैसला स्पीकर करता है। ऑप्शन सी साडा सही उत्तर है। सिक्ख्या के अधिकार नूं भारतीय संविधान विच रख्या गया है? सो दसना है 86वीं सोध एक्ट के तहत, या 81वीं सोध एक्ट के तहत, या 73वीं सोध एक्ट के तहत,
ਜਾਂ 85ਵੀਂ ਸੋਧ ਐਕਟ ਦੇ ਤਹਿਤ। ਸਿੱਖਿਆ ਦੇ ਅਧਿਕਾਰ ਨੂੰ ਭਾਰਤੀ ਸੰਵਿਧਾਨ ਵਿੱਚ 86ਵੀਂ ਸੋਧ ਐਕਟ ਦੇ ਤਹਿਤ ਰੱਖਿਆ ਗਿਆ ਹੈ। ਆਪਸ਼ਨ ਏ ਸਾਡਾ ਸਹੀ ਆਂਸਰ ਹੈ। ਹੇਠ ਲਿਖਿਆਂ ਚੋਂ ਭਾਰਤੀ ਸੰਵਿਧਾਨ ਦਾ ਕਿਹੜਾ ਅਨੁਛੇਦ ਭਾਰਤ ਦੀ ਨਾਗਰਿਕਤਾ ਨਾਲ ਸੰਬੰਧਿਤ ਹੈ? ਅਨੁਛੇਦ 333 ਤੋਂ 337, ਜਾਂ ਅਨੁਛੇਦ 17 ਤੋਂ 20, ਅਨੁਛੇਦ 5 ਤੋਂ 11, ਜਾਂ ਅਨੁਛੇਦ 1 ਤੋਂ 4? ਉਹ ਹੈ ਜੀ ਆਪਸ਼ਨ ਸੀ ਅਨੁਛੇਦ 5 ਤੋਂ 11, ਜੋ ਭਾਰਤੀ ਸੰਵਿਧਾਨ ਦੀ ਨਾਗਰਿਕਤਾ ਨਾਲ ਸੰਬੰਧਿਤ ਹੈ। ਅਗਲਾ ਹੈ, ਐਸੋਸੀਏਸ਼ਨ ਬਣਾਉਣ ਦਾ ਅਧਿਕਾਰ ਸਿਵਲ ਅਧਿਕਾਰ ਹੈ ਜਾਂ ਕਾਨੂੰਨੀ ਅਧਿਕਾਰ ਹੈ, ਜਾਂ ਰਾਜਨੀਤਿਕ ਅਧਿਕਾਰ ਹੈ, ਜਾਂ ਕੁਦਰਤੀ ਅਧਿਕਾਰ ਹੈ? ਐਸੋਸੀਏਸ਼ਨ ਬਣਾਉਣ ਦਾ ਅਧਿਕਾਰ ਸਿਵਲ ਅਧਿਕਾਰ ਹੈ। ਆਪਸ਼ਨ ਏ ਸਾਡਾ ਸਹੀ ਆਂਸਰ ਹੈ। ਭਰਪਾਈ ਖੇਤੀ ਸਭ ਤੋਂ ਜ਼ਿਆਦਾ ਪ੍ਰਚਲਨ ਹੈ ਅਰਧ ਖੁਸ਼ਕ ਇਲਾਕੇ ਵਿੱਚ, ਟੈਂਪੋਰੇਟ ਇਲਾਕੇ ਵਿੱਚ, ਜਾਂ ਗਰਮ ਇਲਾਕੇ 'ਚ, ਜਾਂ ਭੂ ਮੱਧ ਰੇਖਾਈ ਇਲਾਕੇ ਵਿੱਚ? ਭਰਪਾਈ ਖੇਤੀ ਇਹ ਹੈ ਜੀ ਗਰਮ ਇਲਾਕੇ ਵਿੱਚ ਸਭ ਤੋਂ ਜ਼ਿਆਦਾ ਹੈ ਜੋ ਪ੍ਰਚਲਨ ਹੈ। ਆਪਸ਼ਨ ਸੀ ਸਾਡਾ ਸਹੀ ਉੱਤਰ ਹੈ। ਹੇਠ ਲਿਖਿਆਂ ਚੋਂ ਕਿਹੜਾ ਭਾਰਤ ਦੇ ਤੇਲ ਖੇਤਰਾਂ ਨਾਲ ਸੰਬੰਧਿਤ ਨਹੀਂ ਹੈ? ਬੰਬੇ ਹਾਈ, ਡਿਗਬੋਈ, ਅੰਕਲੇਸ਼ਵਰ, ਜਾਂ ਬਰੌਨੀ? ਇਹ ਹੈ ਜੀ ਆਪਸ਼ਨ ਡੀ ਬਰੌਨੀ, ਜੋ ਭਾਰਤ ਦੇ ਤੇਲ ਖੇਤਰਾਂ ਨਾਲ ਸੰਬੰਧਿਤ ਨਹੀਂ ਹੈ। ਬਣਤਰ ਦੇ ਅਨੁਸਾਰ ਹੇਠ ਲਿਖਿਆਂ ਚੋਂ ਪੱਥਰ ਦੀ ਕਿਹੜੀ ਕਿਸਮ ਸਭ ਤੋਂ ਜ਼ਿਆਦਾ ਪੁਰਾਤਨ ਹੈ, ਯਾਨੀ ਕਿ ਪੁਰਾਣੀ ਹੈ? ਇਗਨੀਅਸ, ਮੈਟਾਮੋਰਫਿਕ, ਪਲੂਟੋਨਿਕ, ਜਾਂ ਸੈਂਡੀਮੈਂਟਰੀ? ਇਹ ਹੈ ਜੀ ਇਗਨੀਅਸ ਆਪਸ਼ਨ ਏ, ਜੋ ਪੱਥਰ ਦੀ ਕਿਸਮ ਹੈ ਸਭ ਤੋਂ ਜ਼ਿਆਦਾ ਪੁਰਾਤਨ ਹੈ। ਤਾਰਿਆਂ ਦਾ ਰੰਗ ਸੰਕੇਤ ਕਰਦਾ ਹੈ ਸੂਰਜ ਤੋਂ ਦੂਰੀ, ਜਾਂ ਆਪਸ਼ਨ ਬੀ ਪ੍ਰਕਾਸ਼ਮਾਨਤਾ ਨੂੰ, ਜਾਂ ਸੀ ਧਰਤੀ ਤੋਂ ਦੂਰੀ ਨੂੰ, ਜਾਂ ਡੀ ਤਾਪਮਾਨ ਨੂੰ? ਤਾਰਿਆਂ ਦਾ ਰੰਗ ਹੈ ਜੋ ਤਾਪਮਾਨ ਨੂੰ ਸੰਕੇਤ ਕਰਦਾ ਹੈ, ਆਪਸ਼ਨ ਡੀ। ਅਗਲਾ ਹੈ, ਹੇਠ ਲਿਖੇ ਕਤਰਾਂ ਨੂੰ ਤਾਰਾ ਰੂਪ ਬਾਰੇ ਵਿਚਾਰ ਕਰੋ। ਤਾਰਾ ਰੂਪ ਉਹਨਾਂ ਪੱਥਰਾਂ ਦੇ ਭਿੰਨ ਆਕਾਰ ਦਾ ਮਲਬਾ ਹੈ ਜੋ ਸੂਰਜ ਦੁਆਲੇ ਘੁੰਮਦਾ ਹੈ। ਜਾਂ ਨੰਬਰ ਦੋ, ਜ਼ਿਆਦਾਤਰ ਤਾਰਾ ਰੂਪ ਛੋਟੇ ਹੁੰਦੇ ਹਨ, ਪਰੰਤੂ ਕਿਸੇ ਕਿਸੇ ਦਾ ਵਿਆਸ 1000 ਕਿਲੋਮੀਟਰ ਤੋਂ ਵੀ ਵੱਡਾ ਹੁੰਦਾ ਹੈ। ਨੰਬਰ ਤਿੰਨ, ਤਾਰਾ ਰੂਪ ਦਾ ਗ੍ਰਹਿ ਪਥ ਬ੍ਰਹਿਸਪਤੀ ਅਤੇ ਸ਼ਨੀ ਦੇ ਗ੍ਰਹਿ ਪਥ ਵਿਚਕਾਰ ਹੁੰਦਾ ਹੈ। ਇਹਦੇ ਨਾਲ ਰਿਲੇਟਡ ਥੱਲੇ ਹੋਰ ਕਥਨ ਦਿੱਤੇ ਹੋਏ ਹਨ ਵੀ ਕਿਹੜੇ ਸਹੀ ਹਨ। ਇਹ ਅਜੇ ਸਾਡਾ ਡੀ ਜੀ ਪਹਿਲਾ ਅਤੇ ਤੀਜਾ ਸਹੀ ਨੇ। ਤਾਰਾ ਰੂਪ ਉਹਨਾਂ ਪੱਥਰਾਂ ਦੇ ਭਿੰਨ ਆਕਾਰ ਦਾ ਮਲਬਾ ਹੈ ਜੋ ਸੂਰਜ ਦੁਆਲੇ ਘੁੰਮਦਾ ਹੈ। ਇੱਕ ਤਾਂ ਇਹ ਕਥਨ ਹੈ ਜੋ ਸਹੀ ਹੈ, ਅਤੇ ਇੱਕ ਤੀਸਰਾ ਕਥਨ, ਤਾਰਾ ਰੂਪ ਦਾ ਗ੍ਰਹਿ ਪਥ ਬ੍ਰਹਿਸਪਤੀ ਅਤੇ ਸ਼ਨੀ ਦੇ ਗ੍ਰਹਿ ਪਥ ਵਿਚਕਾਰ ਹੁੰਦਾ ਹੈ। ਨਿਚਲੇ ਕਥਨਾਂ 'ਚੋਂ ਡੀ ਆਂਸਰ ਸਾਡਾ ਸਹੀ ਉੱਤਰ ਆ ਜਾਏਗਾ। ਹੇਠ ਲਿਖਿਆਂ 'ਚੋਂ ਕਿਸੇ ਜਗ੍ਹਾ ਦੇ ਵਾਯੂਮੰਡਲ ਦੇ ਤਾਪਮਾਨ ਨੂੰ ਕਿਹੜੇ ਤੱਤ ਨਿਯੰਤਰਿਤ ਕਰਦੇ ਹਨ? ਭੂ ਮੱਧ ਰੇਖਾ ਤੋਂ ਅਕਸ਼ਾਂਸ਼ੀ ਦੂਰੀ, ਸਮੁੰਦਰੀ ਤਲ ਤੋਂ ਉਸ ਥਾਂ ਦਾ ਉਚਾਣ, ਮੌਜੂਦਾ ਹਵਾ, ਸਮੁੰਦਰੀ ਵੇਗ ਦਾ ਦਬਾਅ? ਉਪਰੋਕਤ ਸਾਰੇ, ਉਪਰੋਕਤ ਸਾਰੇ ਆਂਸਰ ਆਏਗਾ। ਇਹ ਤਿੰਨੋਂ ਹੀ ਚੀਜ਼ਾਂ ਨੇ ਜੋ ਕਿਸੇ ਜਗ੍ਹਾ ਦੇ ਵਾਯੂਮੰਡਲ ਦੇ ਤਾਪਮਾਨ ਨੂੰ ਨਿਯੰਤਰਿਤ ਕਰਦੇ ਨੇ। ਪਨਾਮਾ ਨਦੀ ਜੋੜਦੀ ਹੈ ਸਾਤ ਮਹਾਸਾਗਰ, ਅੰਧ ਮਹਾਸਾਗਰ ਨੂੰ, ਲਾਲ ਸਮੁੰਦਰ, ਭੂ ਮੱਧ ਸਾਗਰ ਨੂੰ, ਜਾਂ ਕਾਲਾ ਸਾਗਰ, ਭੂ ਮੱਧ ਸਾਗਰ ਨੂੰ, ਜਾਂ ਹਿੰਦ ਮਹਾਸਾਗਰ, ਅੰਧ ਮਹਾਸਾਗਰ ਨੂੰ? ਪਨਾਮਾ ਨਦੀ ਹੈ ਜੋ ਸਾਤ ਮਹਾਸਾਗਰ ਅਤੇ ਅੰਧ ਮਹਾਸਾਗਰ ਨੂੰ ਜੋੜਦੀ ਹੈ, ਆਪਸ਼ਨ ਏ। ਜੈਨ ਧਰਮ ਅਤੇ ਬੁੱਧ ਧਰਮ ਹਰ ਦ੍ਰਿਸ਼ਟੀਕੋਣ ਤੋਂ ਸਮਾਨ ਹਨ, ਪਰੰਤੂ ਦੋਵੇਂ ਨਾਸਤਿਕਵਾਦੀ ਸਨ ਅਤੇ ਉਹ ਵੈਦਿਕ ਸੋਚ ਨੂੰ ਰੱਦ ਕਰਦੇ ਸਨ। ਦੋਹਾਂ ਦਾ ਅਹਿੰਸਾ ਪ੍ਰਤੀ ਬਰਾਬਰ ਵਿਸ਼ਵਾਸ ਸੀ। ਇਹ ਸਾਡਾ ਆਂਸਰ ਆਏਗਾ ਬੀ, ਜੈਨ ਧਰਮ ਅਤੇ ਬੁੱਧ ਧਰਮ ਇਹ ਦ੍ਰਿਸ਼ਟੀਕੋਣ ਤੋਂ ਸਮਾਨ ਸੀ, ਦੋਵੇਂ ਹੈ ਜੋ ਅਹਿੰਸਾ ਪ੍ਰਤੀ ਬਰਾਬਰ ਵਿਸ਼ਵਾਸ ਸੀ ਇਹਨਾਂ ਦਾ, ਆਪਸ਼ਨ ਬੀ ਸਹੀ ਉੱਤਰ ਆ ਜਾਏਗਾ। ਮੌਜੂਦਾ ਵਰ੍ਹਾ 2014 ਜਿਸ ਤਾਰੀਖ ਤੋਂ ਗਿਣਿਆ ਜਾਂਦਾ ਹੈ ਉਸਨੂੰ ਆਮ ਤੌਰ 'ਤੇ ਸੰਬੰਧਿਤ ਕੀਤਾ ਜਾਂਦਾ ਹੈ? ਈਸਾ ਦੇ ਜਨਮ ਨਾਲ, ਈਸਾ ਦੀ ਵਫਾਤ ਨਾਲ, ਜਾਂ ਈਸਾ ਦੇ ਸਲੀਬ ਚੜ੍ਹਾਉਣ ਨਾਲ, ਜਾਂ ਉਪਰੋਕਤ 'ਚੋਂ ਕੋਈ ਨਹੀਂ? ਉਹ ਆ ਜਾਏਗਾ ਈਸਾ ਦੇ ਜਨਮ ਨਾਲ, ਜੋ 2014 ਵਰ੍ਹਾ ਗਾ ਇਹ ਤਰੀਕ ਤੋਂ ਗਿਣਿਆ ਜਾਂਦਾ ਹੈ, ਆਪਸ਼ਨ ਏ ਸਾਡਾ ਸਹੀ ਆਂਸਰ ਹੈ। ਦਫਨਾਉਣ ਦੀ ਥਾਂ 'ਤੇ ਨਿਸ਼ਾਨੀ ਵਜੋਂ ਲਾਏ ਗਏ ਵੱਡੇ ਗੋਲ ਪੱਥਰਾਂ ਨੂੰ ਕਿਹਾ ਜਾਂਦਾ ਹੈ? ਮਾਈਕਰੋਲਿਥਸ, ਮੈਗਾਲਿਥਸ, ਮੈਸੋਲਿਥਕ, ਜਾਂ ਨਿਊਲਿਥਿਕ? ਇਹ ਕਿਹਾ ਜਾਂਦਾ ਜੀ ਮੈਗਾਲਿਥਸ, ਆਪਸ਼ਨ ਬੀ।
ਇਤਿਹਾਸਕਾਰਾਂ ਲਈ ਮਹੱਤਵਪੂਰਨ ਸਰੋਤ ਮੰਨੀ ਜਾਣ ਵਾਲੀ ਕਿਤਾਬ ਅਲ ਹਿੰਦ ਨੂੰ ਲਿਖਿਆ ਸੀ। ਅਮੀਰ ਖੁਸਰੋ ਨੇ, ਅਲ ਬਰੂਨੀ ਨੇ, ਜ਼ਿਆਉਦੀਨ ਬਰਨੀ ਨੇ ਜਾਂ ਫਿਰਦੌਸੀ ਨੇ ਇਹ ਲਿਖਿਆ ਸੀ। ਅਲ ਬਰੂਨੀ ਨੇ ਜੋ ਇਤਿਹਾਸਕਾਰਾਂ ਲਈ ਸਭ ਤੋਂ ਮਹੱਤਵਪੂਰਨ ਸਰੋਤ ਮੰਨੀ ਜਾਣੀ ਵਾਲੀ ਕਿਤਾਬ ਹੈ ਅਲ ਹਿੰਦ, ਇਸ ਨੂੰ ਅਲ ਬਰੂਨੀ ਨੇ ਲਿਖਿਆ ਸੀ। ਸੋ ਦੋਸਤੋ, ਸੋਸ਼ਲ ਸਟੱਡੀ ਦੇ ਅਗਲੇ ਕੁਐਸਚਨ ਸੀ। ਵੀਡੀਓ ਵਧੀਆ ਲੱਗੇ ਅੱਗੇ ਸ਼ੇਅਰ ਜ਼ਰੂਰ ਕਰਦਿਆ ਕਰੋ ਅਤੇ ਲੇਟੈਸਟ ਅਪਡੇਟ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਸਭ ਤੋਂ ਪਹਿਲਾਂ ਜੋ ਨੋਟੀਫਿਕੇਸ਼ਨ ਮਿਲ ਸਕੇ, ਚਾਹੇ ਉਹ ਪੀਟੈਟ ਦਾ ਹੈ, ਚਾਹੇ ਇਸ ਨਾਲ ਰਿਲੇਟਡ ਵੀਡੀਓ ਦੇ ਕੁਐਸਚਨ ਨੇ ਜਾਂ ਵੀ ਕੋਈ ਵੀ ਜੋਬ ਆਉਂਦੀ ਹੈ, ਸਭ ਤਰ੍ਹਾਂ ਦਾ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲੇਗਾ। ਧੰਨਵਾਦ ਜੀ।